ਜੇ ਮੈਨੂੰ ਬਾਪੂ ਯਾਦ ਆ ਬੇਬੀ ਮੈਂ ਤੈਨੂੰ ਕਿਵੇਂ ਭੁੱਲ ਸਕਦਾ, ਤੈਨੂੰ ਭੁੱਲ ਕੇ ਮੈਂ ਕਿਵੇਂ ਘਰ ਏਡੀ ਵੱਡੀ ਭੁੱਲ ਸਕਦਾ। ਮੈਨੂੰ ਜਨਮ ਦਿਨ ਵੇਲੇ ਤੂੰ ਢਿੱਡ ਪੜਵਾਇਆ, ਕਿੰਨਾ ਦਰਦ ਸੀ ਸਿਹਾ, ਮੈਨੂੰ ਤਾਂ ਉਦੋਂ ਸੁਰਤ ਨਹੀਂ ਸੀ, ਤਾਈ ਦੱਸਦੀ ਹੁੰਦੀ ਆ ਕਹਿੰਦੀ ਤੇਰੀ ਮਾਂ ਤੋਂ ਤੇਰੇ ਤੋਂ ਬਿਨਾਂ ਇੱਕ ਪਲ ਨਹੀਂ ਸੀ ਜਾਂਦਾ ਰਿਹਾ, ਜਿਹੜਾ ਬਚਪਨ ਤੁਹਾਡੇ ਹੱਥਾਂ 'ਚ ਬੀਤਿਆ ਮੈਂ ਮੋੜ ਨਹੀਂ ਉਹਦਾ ਮੁੱਲ ਸਕਦਾ, ਹੁਣ ਤੂੰ ਹੀ ਦੱਸ ਬੇਬੇ ਮੈਂ ਤੈਨੂੰ ਕਿਵੇਂ ਭੁੱਲ ਸਕਦਾ। ਮੈਨੂੰ ਯਾਦ ਆ ਕੁੱਟ ਕੁੱਟ ਕੇ ਕੇਸੀ ਨਵਾਉਂਦੀ ਹੁੰਦੀ ਸੀ, ਅਕਸਰ ਮੈਂ ਕੇਸੀ ਨਹਾਉਣ ਤੋਂ ਬਹੁਤ ਹੁੰਦਾ ਸੀ ਡਰਦਾ, ਨਾਲੇ ਬੇਬੇ ਦਾ ਕੰਨ ਤੇ ਲਾਉਣੀ, ਨਾਲੇ ਕਹਿਣਾ ਕਿਧਰੇ ਨੀ ਕੰਜਰਾ ਤੂੰ ਮਰਦਾ। ਪਰ ਜਦੋਂ ਨਵਾ ਧੋ ਕੇ ਧੁੱਪੇ ਬਿਠਾਉਂਦੀ ਸੀ, ਮੇਰੇ ਬਾਲਾਂ 'ਚ ਤੇਲ ਲਾਉਂਦੀ ਸੀ, ਜਿਹੜੀ ਉਦੋਂ ਸ਼ਾਂਤੀ ਆਉਂਦੀ ਸੀ, ਕਾਸ਼ ਕਿਤੇ ਮੈਂ ਖਰੀਦਾ ਬਾਹਰਲੇ ਮੁਲਕ 'ਚੋਂ ਮੁੱਲ ਸਕਦਾ। ਹੁਣ ਤੂੰ ਹੀ ਦੱਸ ਬੇਬੀ ਮੈਂ ਤੈਨੂੰ ਕਿਵੇਂ ਭੁੱਲ ਸਕਦਾ। ਤੈਨੂੰ ਯਾਦ ਆ ਬੇਬੇ ਨੌਵੀਂ 'ਚ ਮੈਂ ਪੂਰੇ ਪੂਰੇ ਨੰਬਰਾਂ 'ਤੇ ਪਾਸ ਹੋਇਆ ਸੀ, ਤੂੰ ਮੈਨੂੰ ਬਹੁਤ ਕੁੱਟਿਆ ਸੀ ਅਤੇ ਮੈਂ ਬਹੁਤ ਰੋਇਆ ਸੀ। ਦਸਵੀਂ 'ਚ ਫਿਰ ਤੂੰ ਮੈਨੂੰ ਚੰਡ ਕੇ ਪੜ੍ਹਾਇਆ ਸੀ, ਇਕੱਲਾ ਇਕੱਲਾ ਹਿਸਾਬ ਦਾ ਸਵਾਲ ਘੋਟ ਕੇ ਮੇਰੇ ਮਨ 'ਚ ਪਾਇਆ ਸੀ, ਅਤੇ ਸਵੇਰੇ ਉੱਠ ਕੇ ਜਿਹੜਾ ਮਿੱਠਾ ਦਹੀਂ ਖਵਾਇਆ ਸੀ ਅਤੇ ਕਿਹਾ ਸੀ ਜਾ ਪੁੱਤ ਪੇਪਰ ਵਧੀਆ ਦੇ ਕੇ, ਉਸ ਦਹੀਂ ਦਾ ਸਵਾਦ ਯਾਦ ਕਰ ਅੱਜ ਵੀ ਮੇਰੇ ਮੂੰਹ 'ਚੋਂ ਪਾਣੀ ਡੁੱਲ ਸਕਦਾ। ਹੁਣ ਤੂੰ ਹੀ ਦੱਸ ਬੇਬੇ ਮੈਂ ਤੈਨੂੰ ਕਿਵੇਂ ਭੁੱਲ ਸਕਦਾ। ਜੇ ਮੈਂ ਬਾਪੂ 'ਤੇ ਪਹਿਲਾਂ ਬੋਲਤਾ ਇਹ ਨਾ ਸਮਝੀ ਆਪਣਾ ਪਿਆਰ ਘੱਟਾ, ਜਦੋਂ ਇੱਥੇ ਰੋਟੀ ਨਹੀਂ ਨਾ ਮਿਲਦੀ ਸਵੇਰੇ ਸਵੇਰੇ ਤੇਰਾ ਚੇਤਾ ਆ ਜਾਂਦਾ ਝਾਟਾ, ਪੱਖੀਆਂ ਪਕਾਈਆਂ ਮੈਨੂੰ ਬਹੁਤ ਯਾਦ ਆਉਂਦੀਆਂ, ਤੇਰੀਆਂ ਚਪੇੜਾਂ ਤੇਰੀਆਂ ਗਾਲਾਂ ਪਿਆਰ ਬਣ ਕੇ ਮੇਰੇ ਸੁਪਨੇ 'ਚ ਆਉਂਦੀਆਂ। ਤੁਹਾਡੀ ਦੋਨਾਂ ਦੀ ਦਿੱਤੀ ਸਿੱਖਿਆ ਅਨੁਸਾਰ ਮੈਨੂੰ ਨਹੀਂ ਲੱਗਦਾ ਮੈਂ ਘਰ ਕੋਈ ਭੁੱਲ ਸਕਦਾ, ਹੁਣ ਤੂੰ ਹੀ ਦੱਸ ਬੇਬੇ ਮੈਂ ਤੈਨੂੰ ਕਿਵੇਂ ਭੁੱਲ ਸਕਦਾ। ਤੂੰ ਹੀ ਦੱਸ ਬਾਪੂ ਮੈਂ ਤੈਨੂੰ ਕਿਵੇਂ ਭੁੱਲ ਸਕਦਾ। ਲਵ ਯੂ ਸੋ ਮੱਚ।